ਸਿੱਧਾ ਤੁਹਾਨੂੰ ਅਨੰਦਪੁਰ ਸਾਹਿਬ ਦੇ ਲੋਧੀਪੁਰ ਪਿੰਡ ਲੈ ਕੇ ਚਲਦੇ ਹਾਂ, ਜਿੱਥੇ ਸਾਡੇ ਸਹਿਯੋਗੀ ਪਮਿਲ ਭਾਟੀਆ ਜੁੜ ਗਏ ਨੇ। ਪਮਿਲ, ਜਾਣਨਾ ਚਾਹਾਂਗੇ ਲੋਧੀਪੁਰ ਤੁਸੀਂ ਖੜ੍ਹੇ ਹੋ, ਆਖਿਰ ਇਸ ਵੇਲੇ ਸਥਿਤੀ ਕੀ ਹੈ ਉੱਥੇ? ਗੌਰਵ, ਲੋਧੀਪੁਰ ਉਹ ਸਥਾਨ ਹੈਗਾ ਜਿੱਥੋਂ ਅਸੀਂ ਕਹਿ ਸਕਦੇ ਹਾਂ ਕਿ ਪਾਣੀ ਦੀ ਸ਼ੁਰੂਆਤ ਹੁੰਦੀ ਹੈ ਔਰ ਦੂਸਰੇ ਇਲਾਕਿਆਂ ਦੇ ਵਿੱਚ ਜਾ ਰਿਹਾ। ਤੁਹਾਨੂੰ ਦਿਖਾ ਦਿੰਦੇ ਹਾਂ ਇਹ ਲੋਧੀਪੁਰ ਦਾ, ਲੋਧੀਪੁਰ ਪਿੰਡ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਸਤਲੁਜ ਦਰਿਆ ਤੁਸੀਂ ਆਪਦੀ ਟੀਵੀ ਸਕਰੀਨ 'ਤੇ ਦੇਖ ਰਹੇ ਹੋ। ਸਤਲੁਜ ਦਰਿਆ ਅਤੇ ਸਵਾਤ ਨਦੀ ਦਾ ਪਾਣੀ ਇਸ ਜਗ੍ਹਾ 'ਤੇ ਆ ਕੇ ਇਕੱਠਾ ਹੁੰਦਾ ਹੈ ਔਰ ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਖੜ੍ਹੇ ਇੱਕ ਬੰਨ ਹੈਗਾ। ਸੱਜੇ ਪਾਸੇ ਇਹ ਸਤਲੁਜ ਦਰਿਆ ਅਤੇ ਸਤਲੁਜ ਦਰਿਆ ਅਤੇ ਸਵਾਤ ਨਦੀ ਦਾ ਪਾਣੀ ਹੈ ਔਰ ਇਹ ਜਿਹੜਾ ਇਸਦੇ ਤੁਸੀਂ ਖੱਬੇ ਪਾਸੇ ਲੈਫਟ ਹੈਂਡ ਸਾਈਡ 'ਤੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਖੇਤ ਹੈਗੇ। ਇਹ ਸਾਰਾ ਇੱਕ ਬੰਨ ਸੀਗਾ ਇੱਥੇ ਬਣਿਆ ਹੋਇਆ, ਜਿਹੜਾ ਲੋਧੀਪੁਰ ਪਿੰਡ ਦੇ ਵਿੱਚ ਇਹ ਬੰਦ ਜਿਹੜਾ ਹੈਗਾ ਇਹ ਟੁੱਟ ਚੁੱਕਾ ਹੈ ਅਤੇ ਜਿਹੜਾ ਦੂਰ ਤੱਕ ਖੱਬੇ ਪਾਸੇ ਨੂੰ ਜਿੱਥੋਂ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ ਦੂਰ ਤੱਕ ਇਹ ਸਾਰੇ ਖੇਤ ਹੈਗੇ ਸੀ। ਇਸੇ ਰੂਟ ਤੋਂ ਅਨੰਦਪੁਰ ਸਾਹਿਬ ਦੇ ਕਈ ਪਿੰਡਾਂ ਨੂੰ ਜਿਹੜਾ ਹੈਗਾ ਪਾਣੀ ਜਾ ਰਿਹਾ। ਦੂਰ ਤੱਕ ਤੁਸੀਂ ਦੇਖ ਸਕਦੇ ਹੋ ਦਰਿਆ ਪਿੰਡ ਦੇ ਦੂਸਰੇ ਪਾਸੇ ਵੀ ਮਿਲਿਆ ਹੋਇਆ ਨਜ਼ਰ ਆ ਰਿਹਾ। ਦਰਿਆ, ਸਤਲੁਜ ਦਰਿਆ ਕਿੱਥੋਂ ਸ਼ੁਰੂ ਹੁੰਦਾ ਹੈ ਅਤੇ ਖੇਤ ਕਿੱਥੇ ਸਨ ਉਸ ਦੇ ਵਿੱਚ ਕੋਈ ਫਰਕ ਜਿਹੜਾ ਹੈਗਾ ਉਹ ਬਾਕੀ ਨਹੀਂ ਰਹਿ ਗਿਆ। ਦੂਸਰੇ ਪਾਸੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਧਰ ਇਹ ਤੁਸੀਂ ਪੇੜ ਦੇਖ ਰਹੇ ਹੋ, ਇਹ ਸਾਰੇ ਖੇਤ ਹੈਗੇ ਸੀਗੇ, ਸਾਰੇ ਖੇਤ ਜਿਹੜੇ 4-4, 5-5 ਫੁੱਟ ਪਾਣੀ ਦੇ ਵਿੱਚ ਜਿਹੜੇ ਨੇ ਉਹ ਡੁੱਬ ਚੁੱਕੇ ਨੇ। ਦੂਸਰੇ ਪਾਸੇ ਜਿਸ ਪਾਸੇ ਅਸੀਂ ਕੈਮਰਾ ਰੋਟੇਟ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਜਿਹੜੀ ਸੜਕ ਹੈਗੀ ਹੈ, ਜਿਹੜਾ ਕੱਚੀ ਥਾਂ, ਇਹ ਬੰਨ ਹੈਗਾ ਜਿੱਥੇ ਲੋਕ ਖੜ੍ਹੇ ਨੇ, ਇਹ ਬੰਨ ਹੈਗਾ ਸੀ ਜਿਹੜਾ ਅੱਗੋਂ ਜਾ ਕੇ ਟੁੱਟ ਚੁੱਕਿਆ ਔਰ ਜਿੱਥੋਂ ਦੋਵੇਂ ਪਾਸੇ ਦਾ ਜਿਹੜਾ ਲੈਵਲ ਉਹ ਖਤਮ ਹੋ ਗਿਆ ਪਾਣੀ ਕ੍ਰੋਸ ਕਰਕੇ। ਬਿਲਕੁਲ, ਕਾਫੀ ਖੌਫਨਾਕ ਮੰਜ਼ਰ ਹੈ ਪਮਿਲ, ਕਿਉਂਕਿ ਤਸਵੀਰਾਂ ਵੀ ਤੁਸੀਂ ਦਿਖਾ ਰਹੇ ਹੋ ਬੜੀ ਖੌਫਨਾਕ ਅਤੇ ਡਰਾਉਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਤੁਸੀਂ ਦੱਸਿਆ ਕਿ ਸਾਰੇ ਜਿਹੜੇ ਖੇਤ ਨੇ 4-4, 5-5 ਫੁੱਟ ਜਿਹੜਾ ਪਾਣੀ ਉੱਥੇ ਵੀ ਭਰ ਗਿਆ। ਜਿਹੜੀ ਥਾਂ 'ਤੇ ਤੁਸੀਂ ਵੀ ਖੜ੍ਹੇ ਹੋ ਉਹ ਵੀ ਜਿਹੜਾ ਹੈ ਪਹਿਲੇ ਪਿੰਡ ਦਾ ਹਿੱਸਾ ਸੀ ਜਿੱਥੇ ਹੁਣ ਚਾਰੋਂ ਤਰਫ ਪਾਣੀ ਹੋ ਗਿਆ। ਪਿੰਡ ਵਾਸੀ ਤੁਹਾਡੇ ਨਾਲ ਖੜ੍ਹੇ ਨੇ, ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰਵਾਓ, ਤੁਸੀਂ ਦੱਸੋ ਕਿ ਉਹਨਾਂ ਦਾ ਕੀ ਕਹਿਣਾ ਹੈ। ਦੇਖੋ, ਇੱਥੇ ਪਿੰਡ ਦੇ ਕੁਛ ਲੋਕ, ਕਿੰਨਾ ਕੁ ਨੁਕਸਾਨ ਹੋਇਆ ਇੱਧਰ ਪਿੰਡਾਂ ਦੇ ਵਿੱਚ, ਕਿੰਨਾ ਕੁ ਪਾਣੀ ਗਿਆ ਹੈ, ਕਿੰਨੀ ਦੂਰ ਤੱਕ? ਪਾਣੀ ਤਾਂ ਕਾਫੀ ਸਵੇਰੇ ਆ ਗਿਆ ਸੀਗਾ ਇੱਧਰ। ਪਹਿਲਾਂ ਜਿਹੜਾ ਮੇਨ ਸਾਡਾ ਲੋਧੀਪੁਰ ਪਿੰਡ ਹੈ ਉੱਥੇ ਤਾਂ 4 ਵਜੇ ਲੋਕਾਂ ਨੇ ਉੱਠ ਕੇ ਇੱਕ ਟਰਾਲੀ ਸੀਗੀ ਉਹ ਬੰਨ ਲਾਇਆ ਪੂਰਾ, 4 ਵਜੇ ਤੋਂ ਹੁਣ ਤੱਕ ਉਹ ਲੱਗੇ ਹੋਏ ਹੈ। ਇਹ ਇੱਥੋਂ ਲੈ ਕੇ ਜੇ ਤੁਸੀਂ ਦੇਖੋਗੇ ਇੱਕ 1.5 ਕਿਲੋਮੀਟਰ ਲੰਬਾ ਬੰਨ ਇਹਨੇ ਤੋੜ ਕੇ ਇਹ ਪਾਣੀ ਸਾਰਾ ਇੱਧਰ ਜਿਹੜਾ ਛੋਟਾ ਸਾਡਾ ਮਟੋਰ ਪਿੰਡ ਹੈ ਉੱਥੇ ਘਰਾਂ ਦੇ ਵਿੱਚ ਅਤੇ ਖੇਤ ਕਾਫੀ ਤਬਾਹ ਹੋ ਗਏ ਆ। ਹਲੇ ਪੂਰਾ ਜਾਇਜ਼ਾ ਤਾਂ ਇਸ ਵੇਲੇ ਅਸੀਂ ਨਹੀਂ ਲਾ ਸਕਦੇ, ਤੁਸੀਂ ਦੇਖ ਰਹੇ ਹੋ ਕਾਫੀ ਅੰਦਰ ਤੱਕ ਪਾਣੀ ਗਿਆ। ਬੰਨ ਕਿੰਨੀ ਕੁ ਦੂਰ ਤੱਕ ਟੁੱਟਾ? 1.5 ਕਿਲੋਮੀਟਰ ਲੰਬਾ ਬੰਨ, 1.5 ਕਿਲੋਮੀਟਰ ਅਗਰ ਨਹੀਂ ਜੋ ਦੱਸ ਰਹੇ ਇਹ ਤੁਸੀਂ ਦੇਖ ਰਹੇ ਹੋ ਸਿੱਧਾ ਉੱਥੇ ਤਾਂ ਕਾਫੀ 1 ਕਿਲੋਮੀਟਰ ਨਾ ਸੀ, ਮਤਲਬ ਕਾਫੀ ਲੰਬਾ ਬੰਨ ਸੀ ਜਿਹੜਾ, ਇਹ ਬੰਨ ਟੁੱਟ ਗਏ ਔਰ ਪਾਣੀ ਸਾਰਾ ਗਿਆ, ਮਤਲਬ ਇੱਧਰੋਂ ਗਿਆ।